ਅੱਜ ਕੱਲ੍ਹ ਮੌਸਮ ਬਦਲਣ ਦੇ ਨਾਲ ਜਿਵੇਂ ਲੋਕਾਂ ਨੂੰ ਰੇਸ਼ਾ ਹੋ ਜਾਂਦਾ ਹੈ, ਬਲਗਮ ਬਣਨ ਲੱਗ ਜਾਂਦੀ ਹੈ, ਖਰਾਟੇ ਆਉਂਦੇ ਨੇ, ਸਾਹ ਲੈਣ 'ਚ ਦਿੱਕਤ ਆ ਜਾਂਦੀ ਹੈ। ਇਸ ਨੂੰ ਡਾਕਟਰ ਨੱਕ ਦੀ ਹੱਡੀ ਵਧਣਾ ਵੀ ਕਹਿ ਦਿੰਦੇ। ਕਈ ਵਾਰੀ ਦੇਖੇ ਹੋਣੇ ਤੁਸੀਂ, ਕੁਰਸੀ ਤੇ ਬੈਠੇ ਬੈਠੇ ਕਈ ਬੰਦੇ ਖਰਾਟੇ ਲੈਣ ਲੱਗ ਜਾਂਦੇ, ਉਹ ਆਪਾਂ ਨੂੰ ਲੱਗਦਾ ਸੌਂ ਗਏ, ਬਟ ਉਹ ਸੁੱਤੇ ਨਹੀਂ ਹੁੰਦੇ। ਇਸ ਕੰਡੀਸ਼ਨ ਕਰਕੇ ਹੁੰਦਾ। ਇਸ 'ਚ ਆਪਾਂ ਨੂੰ 2-3 ਨੁਸਖੇ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਤਾਂ ਅਨੁਲੋਮ ਵਿਲੋਮ ਕਰਨਾ ਚਾਹੀਦਾ, ਦੂਸਰਾ ਇੱਕ ਅਣੂ ਤੇਲ ਹੈ, ਉਹ ਨੱਕ ਦੇ ਵਿੱਚ ਲਾਇਆ ਜਾਵੇ। ਖਾਣ ਵਾਲੇ ਪਾਸੇ ਜਾਵਾਂਗੇ ਤਾਂ 20 ਗ੍ਰਾਮ ਨਸ਼ਾਦਰ ਲੈ ਕੇ, 20 ਗ੍ਰਾਮ ਅਸ਼ਵਗੰਧਾ, 50 ਗ੍ਰਾਮ ਅਰਜੁਨ ਛਿਲਕਾ, ਇਹਨਾਂ ਨੂੰ ਸਾਰਿਆਂ ਨੂੰ ਪੀਸ ਕੇ ਮਿਕਸ ਕਰਕੇ 1/4 ਚਮਚਾ ਸਵੇਰੇ ਸ਼ਾਮ ਲੈਣਾ ਰੋਟੀ ਤੋਂ ਬਾਅਦ, ਤੇ ਅਨੁਲੋਮ ਵਿਲੋਮ ਕਰਨਾ ਇਹਦੇ ਲਈ ਲਾਜ਼ਮੀ। ਥੈਂਕਸ।